ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਬਾਰੇ। ਅਤੇ ਇਹ ਯਾਤਰਾ ਹਰ ਸਾਲ 25 ਮਈ ਤੋਂ ਸਟਾਰਟ ਕੀਤੀ ਜਾਂਦੀ ਹੈ ਅਤੇ ਆਪਾਂ ਵੀ ਇਹ ਯਾਤਰਾ ਨਾਢਾ ਸਾਹਿਬ ਤੋਂ ਸਟਾਰਟ ਕਰਾਂਗੇ। ਅਤੇ ਤੁਹਾਡੀ ਇਨਫੋਰਮੇਸ਼ਨ ਵਾਸਤੇ ਮੈਂ ਦੱਸ ਦੇਵਾਂ, ਨਾਢਾ ਸਾਹਿਬ ਤੋਂ ਸ਼੍ਰੀ ਹੇਮਕੁੰਟ ਸਾਹਿਬ ਦਾ ਜੋ ਡਿਸਟੈਂਸ ਹੈ ਉਹ 510 ਕਿਲੋਮੀਟਰ ਦੇ ਕਰੀਬ ਹੋਏਗਾ। ਔਰ ਆਪਾਂ ਜੋ ਗੱਲਬਾਤ ਕਰਾਂਗੇ ਆਪਣੇ ਸਫ਼ਰ ਦੀ, ਅਤੇ ਆਪਾਂ ਜਾਵਾਂਗੇ ਬਾਈਕ 'ਤੇ, ਸਾਡਾ ਗਰੁੱਪ ਹੋਏਗਾ। ਅਤੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਵਾਂਗਾ ਮੈਂ ਕਿ ਕਿੱਥੇ ਸਟੇਅ ਕਰਨੀ ਹੈ ਅਤੇ ਕੀ ਖਰਚਾ ਆਉਂਦਾ। ਤਾਂ ਮੇਰੇ ਸਫ਼ਰ ਦੇ ਨਾਲ ਤੁਸੀਂ ਜੁੜੇ ਰਹੋ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅਤੇ ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਆਪਾਂ ਗੱਲਬਾਤ ਕਰ ਰਹੇ ਹਾਂ ਹੇਮਕੁੰਟ ਸਾਹਿਬ ਦੀ ਯਾਤਰਾ ਬਾਰੇ। ਮੈਂ ਇਹ ਵਲੌਗ ਇਸ ਕਰਕੇ ਬਣਾ ਰਿਹਾ, ਕੁਛ ਮੇਰੇ ਦੋਸਤਾਂ ਨੂੰ ਮਿੱਤਰਾਂ ਨੂੰ ਕਨਫਿਊਜ਼ਨ ਹੁੰਦੀ ਹੈ ਅਤੇ ਉਹ ਵਾਰ ਵਾਰ ਪੁੱਛਦੇ ਆ ਵੀ ਕਿਆ ਖਰਚਾ ਆਉਂਦਾ ਭਾਅ ਜੀ, ਅਤੇ ਸਾਨੂੰ ਸਾਰਾ ਕੁਝ ਦੱਸੋ। ਇਸ ਲਈ ਮੈਂ ਇਹ ਵਲੌਗ ਹੀ ਤਿਆਰ ਕਰਤਾ ਹੈ ਤਾਂ ਤੁਸੀਂ ਮੇਰੇ ਵਲੌਗ ਨੂੰ ਦੇਖ ਲਿਓ, ਤੁਹਾਨੂੰ ਇੱਕ ਇੱਕ ਚੀਜ਼ ਦਾ ਪਤਾ ਲੱਗ ਜਾਏਗਾ ਅਤੇ ਤੁਸੀਂ ਇਨਫੋਰਮੇਸ਼ਨ ਇਸ ਵਲੌਗ ਤੋਂ ਪੂਰੀ ਲੈ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਨਾਢਾ ਸਾਹਿਬ ਦੇ ਦਰਸ਼ਨ ਕਰਾਂਗੇ ਅਤੇ ਉਸ ਤੋਂ ਬਾਅਦ ਤੁਹਾਨੂੰ ਫਿਰ ਅੱਗੇ ਲੈ ਕੇ ਚੱਲਦੇ ਹਾਂ ਅਤੇ ਸਾਰੀ ਇਨਫੋਰਮੇਸ਼ਨ ਤੁਹਾਨੂੰ ਮਿਲਦੀ ਰਹੇਗੀ ਅਤੇ ਸਫ਼ਰ ਦੇ ਨਾਲ ਬਣੇ ਰਹੋ। ਨਾਢਾ ਸਾਹਿਬ ਅਰਦਾਸ ਕਰਨ ਤੋਂ ਉਪਰੰਤ ਆਪਾਂ ਨਿਕਲਾਂਗੇ ਰਿਸ਼ੀਕੇਸ਼ ਵਾਸਤੇ। ਤੁਹਾਡੀ ਇਨਫੋਰਮੇਸ਼ਨ ਵਾਸਤੇ ਦੱਸ ਦੇਵਾਂ ਕਿ ਰਿਸ਼ੀਕੇਸ਼ ਦਾ ਡਿਸਟੈਂਸ ਨਾਢਾ ਸਾਹਿਬ ਤੋਂ ਹੈਗਾ 215 ਕਿਲੋਮੀਟਰ ਅਤੇ ਇਹਦੇ ਵਾਸਤੇ ਆਪਾਂ ਨੂੰ ਲੱਗਦੇ ਹਾਂ 4.5 ਘੰਟੇ। ਪਹੁੰਚਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਗੁਰਦੁਆਰਾ ਸਾਹਿਬ ਦੇ ਅਤੇ ਸਫ਼ਰ ਨਾਲ ਬਣੇ ਰਹੋ। ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ ਕਿ ਇਸ ਸਫ਼ਰ ਦੌਰਾਨ ਲੰਗਰਾਂ ਦਾ ਪੂਰਾ ਪ੍ਰਬੰਧ ਹੁੰਦਾ ਹੈ ਅਤੇ ਰਸਤੇ ਵਿੱਚ ਜੋ ਵੀ ਤੁਹਾਨੂੰ ਗੁਰਦੁਆਰਾ ਸਾਹਿਬ ਮਿਲਣਗੇ ਸਭ ਗੁਰਦੁਆਰਿਆਂ 'ਚ ਲੰਗਰਾਂ ਦੀ ਅਤੇ ਰਹਿਣ ਦੀ ਪੂਰੀ ਵਿਵਸਥਾ ਹੁੰਦੀ ਹੈ। ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਵਿੱਚ ਇੱਛਾ ਅਨੁਸਾਰ ਆਪਾਂ ਲੰਗਰ ਛਕ ਸਕਦੇ ਹਾਂ ਅਤੇ ਇੱਥੋਂ ਆਪਾਂ ਨਿਕਲਦੇ ਹਾਂ ਫਿਰ ਸ਼੍ਰੀਨਗਰ ਵਾਸਤੇ। ਹੁਣ ਇੱਥੇ ਮੈਂ ਥੋੜ੍ਹੀ ਇਨਫੋਰਮੇਸ਼ਨ ਵਾਸਤੇ ਫਿਰ ਦੱਸ ਦੇਵਾਂ ਕਿ ਇਹ ਜੋ ਸ਼੍ਰੀਨਗਰ ਹੈ ਇਹ ਜੰਮੂ ਐਂਡ ਕਸ਼ਮੀਰ 'ਚ ਨਹੀਂ ਹੈ, ਇਹ ਉੱਤਰਾਖੰਡ 'ਚ ਹੈ ਅਤੇ ਇੱਥੇ ਗੁਰਦੁਆਰਾ ਸਾਹਿਬ ਹੈ ਹੇਮਕੁੰਟ ਸਾਹਿਬ ਟਰੱਸਟ ਦੇ ਨਾਮ ਤੋਂ, ਅਤੇ ਇੱਥੇ ਆਪਾਂ ਸਟੇਅ ਕਰਾਂਗੇ ਅਤੇ ਉੱਥੋਂ ਅੱਗੇ ਫਿਰ ਆਪਣਾ ਸਫ਼ਰ ਜਾਰੀ ਰਹੇਗਾ।
ਅਗਲੇ ਦਿਨ ਆਪਣੀ ਯਾਤਰਾ ਸ਼ੁਰੂ ਹੋਵੇਗੀ ਸ਼੍ਰੀਨਗਰ ਤੋਂ ਗੋਬਿੰਦ ਘਾਟ ਤੱਕ ਦੀ। ਅਤੇ ਇੱਥੋਂ ਦਾ ਕਿਲੋਮੀਟਰ ਡਿਫਰੈਂਸ ਹੈਗਾ 158, ਜਿਹਦੇ ਵਾਸਤੇ ਆਪਾਂ ਨੂੰ ਲੱਗਣੇ ਹੈ 2.5 ਘੰਟੇ। ਅਤੇ ਇੱਥੋਂ ਆਪਾਂ ਨਗਰਾਸੂ, ਸੋਨ ਪ੍ਰਯਾਗ, ਜੋਸ਼ੀ ਮੱਠ ਹੁੰਦੇ ਹੋਏ ਗੋਬਿੰਦ ਘਾਟ ਪਹੁੰਚਾਂਗੇ। ਅਤੇ ਇੱਥੇ ਮੈਂ ਤੁਹਾਨੂੰ ਇੱਕ ਹੋਰ ਕਲੀਅਰ ਕਰ ਦੇਵਾਂ, ਕਈ ਲੋਕਾਂ ਨੂੰ ਬੜੀ ਕਨਫਿਊਜ਼ਨ ਰਹਿੰਦੀ ਹੈ ਕਿ ਗੁਰਦੁਆਰਾ ਗੋਬਿੰਦ ਘਾਟ ਅਤੇ ਗੋਬਿੰਦ ਧਾਮ, ਇਹਨਾਂ ਵਿੱਚ ਲੋਕਾਂ ਨੂੰ ਇਹ ਲੱਗਦਾ ਵੀ ਜਿਹੜਾ ਗੋਬਿੰਦ ਘਾਟ ਹੈ ਉਹ ਸੈਂਟਰ ਵਾਲਾ ਗੁਰਦੁਆਰਾ ਹੈ, ਪਰ ਇਹੋ ਜਿਹਾ ਕੁਛ ਨਹੀਂ ਹੈ। ਸਭ ਤੋਂ ਜਿੱਥੋਂ ਆਪਾਂ ਯਾਤਰਾ ਪੈਦਲ ਯਾਤਰਾ ਸ਼ੁਰੂ ਹੁੰਦੀ ਹੈ ਉਹ ਗੋਬਿੰਦ ਘਾਟ ਹੈ, ਅਤੇ ਸੈਂਟਰ ਵਾਲਾ ਗੁਰਦੁਆਰਾ ਗੋਬਿੰਦ ਧਾਮ ਹੈ, ਅਤੇ ਮੇਨ ਉੱਪਰ ਗਲੇਸ਼ੀਅਰ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਆ। ਅਤੇ ਇਹ ਕਨਫਿਊਜ਼ਨ ਬੜੀ ਰਹਿੰਦੀ ਹੈ ਲੋਕਾਂ ਨੂੰ, ਅਤੇ ਆਪਣਾ ਸਫ਼ਰ ਜਾਰੀ ਰਹੇਗਾ। ਤੁਹਾਡੀ ਇਨਫੋਰਮੇਸ਼ਨ ਵਾਸਤੇ ਮੈਂ ਦੱਸ ਦੇਵਾਂ ਕਿ ਮੈਂ ਇਹ ਵਲੌਗ ਸਿਰਫ ਇਸ ਕਰਕੇ ਬਣਾ ਰਿਹਾ ਕਿ ਮੇਰੇ ਯਾਰ ਦੋਸਤਾਂ ਨੂੰ, ਕਈਆਂ ਨੂੰ ਬੜੀ ਕਨਫਿਊਜ਼ਨ ਹੈ ਯਾਰ ਵੀ ਕਿਸ ਤਰ੍ਹਾਂ ਜਾਣਾ ਹੈ, ਕਿਆ ਖਰਚਾ ਵਗੈਰਾ ਹੁੰਦਾ ਹੈ, ਇਸ ਕਰਕੇ ਮੈਂ ਇਹ ਵਲੌਗ ਤਿਆਰ ਕਰ ਰਿਹਾ ਅਤੇ ਨਾਲ ਦੀ ਨਾਲ ਤੁਹਾਨੂੰ ਗੁਰੂ ਧਾਮਾਂ ਦੇ ਦਰਸ਼ਨ ਵੀ ਕਰਾ ਰਿਹਾ। ਅਤੇ ਹੁਣ ਆਪਣਾ ਆ ਗਿਆ ਤੀਜਾ ਦਿਨ, ਯਾਨੀ ਕਿ ਜਦੋਂ ਆਪਾਂ ਗੋਬਿੰਦ ਘਾਟ ਪਹੁੰਚ ਗਏ ਹਾਂ। ਗੋਬਿੰਦ ਘਾਟ ਪਹੁੰਚਣ ਤੋਂ ਅਗਲਾ ਦਿਨ ਸਾਡਾ ਇੱਥੋਂ ਸ਼ੁਰੂ ਹੋਏਗਾ। ਤੁਸੀਂ ਯਾਨੀ ਕਿ ਆਪਣਾ ਸਵੇਰੇ ਜਲਦੀ ਤੋਂ ਜਲਦੀ ਉੱਠ ਕੇ ਸਾਜਰੇ ਤਿਆਰ ਹੋ ਕੇ ਆਪਾਂ ਪੈਦਲ ਯਾਤਰਾ ਸ਼ੁਰੂ ਕਰਾਂਗੇ ਗੋਬਿੰਦ ਧਾਮ ਵਾਸਤੇ, ਜੋ ਆਪਾਂ ਪਹਿਲਾਂ ਗੱਲ ਕੀਤੀ ਸੀਗੀ। ਗੋਬਿੰਦ ਧਾਮ ਪਹੁੰਚਦੇ ਹਾਂ ਪਹਿਲਾਂ, ਤੁਸੀਂ ਦੇਖਦੇ ਜਾਓ, ਨਾਲ ਦੀ ਨਾਲ ਤੁਹਾਨੂੰ ਮੈਂ ਦਰਸ਼ਨ ਵੀ ਕਰਾ ਰਿਹਾ। ਅਤੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਮੇਰੇ ਇਸ ਵਲੌਗ ਦੇ ਨਾਲ ਜੁੜੇ ਰਹੋ। ਮੈਂ ਲੈ ਕੇ ਚੱਲਦਾ ਤੁਹਾਨੂੰ ਹੁਣ ਗੋਬਿੰਦ ਧਾਮ, ਪਹੁੰਚਦੇ ਹਾਂ ਹੌਲੀ ਹੌਲੀ। ਹਾਂਜੀ, ਤੀਸਰੇ ਦਿਨ ਦਾ ਸਫ਼ਰ ਤੈਅ ਕਰਕੇ ਅਸੀਂ ਪਹੁੰਚ ਜਾਂਦੇ ਹਾਂ ਗੋਬਿੰਦ ਧਾਮ। ਅਤੇ ਕਿਲੋਮੀਟਰ ਦਾ ਦੇਖੋ ਕੋਈ ਅੰਦਾਜ਼ਾ ਨਹੀਂ ਹੈਗਾ, ਪਰ ਇੱਥੋਂ ਚਲੋ ਇੱਕ ਟਾਟਾ ਸੂਮੋ ਵਗੈਰਾ ਚੱਲਦੀਆਂ, ਇਹ 5 ਕਿਲੋਮੀਟਰ ਤਾਂ ਉਹ ਤੈਅ ਕਰਾ ਦਿੰਦੇ ਹਾਂ। ਅੱਗੇ 12 ਜਾਂ 13 ਕਿਲੋਮੀਟਰ ਪੈਦਲ ਹੈ, ਅਤੇ ਉਹ ਆਪਾਂ ਨੂੰ ਪੈਦਲ ਹੀ ਤੈਅ ਕਰਨਾ ਪੈਂਦਾ। ਜਿਹੜੇ ਬੰਦੇ ਤੁਰਨ ਵਿੱਚ ਪ੍ਰੋਬਲਮ ਹੈ ਜਿਹਨਾਂ ਨੂੰ, ਉਹਨਾਂ ਵਾਸਤੇ ਘੋੜੇ ਹੈਗੇ ਹੈ, ਅਤੇ ਜਿਹੜੇ ਬਿਲਕੁਲ ਹੀ ਮਤਲਬ ਕੋਈ ਤੰਗੀ ਨਹੀਂ ਕੱਟਣਾ ਚਾਹੁੰਦੇ ਅਤੇ ਉਹ ਜਾ ਸਕਦੇ ਆ ਹੈਲੀਕਾਪਟਰ ਤੋਂ, ਹੈਲੀਕਾਪਟਰ ਵੀ ਅਵੇਲੇਬਲ ਹੈ। ਤਾਂ ਹੈਲੀਕਾਪਟਰ ਦਾ ਜਿਹੜਾ ਕਿਰਾਇਆ ਇਸ ਟਾਈਮ 3500 ਰੁਪਏ ਹੈ, ਅਤੇ ਤੁਸੀਂ ਹੈਲੀਕਾਪਟਰ ਜਾ ਸਕਦੇ ਆ। 7 ਜਾਂ 10 ਮਿੰਟ ਦੇ ਵਿੱਚ ਤੁਹਾਨੂੰ ਉੱਥੇ ਉਤਾਰ ਦੇਗਾ ਗੋਬਿੰਦ ਧਾਮ, ਪਰ ਉੱਥੋਂ ਫਿਰ ਵੀ 200 ਮੀਟਰ ਫਿਰ ਵੀ ਪੈਦਲ ਚੱਲ ਕੇ ਜਾਣਾ ਪੈਂਦਾ ਹੈ ਚਲੋ। ਅਤੇ ਹੁਣ ਇੱਥੇ ਅਸੀਂ ਕਰਾਂਗੇ ਨਾਈਟ ਸਟੇ। ਨਾਈਟ ਸਟੇ ਕਰਨ ਤੋਂ ਬਾਅਦ ਫਿਰ ਅਸੀਂ ਅਗਲੇ ਦਿਨ, ਸਾਡੇ ਚੌਥੇ ਦਿਨ ਦੀ ਸਾਡੀ ਯਾਤਰਾ ਸ਼ੁਰੂ ਹੋਏਗੀ ਗੋਬਿੰਦ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਵਾਸਤੇ। ਇਹ ਜੋ ਤੁਸੀਂ ਦਰਖਤ ਦੇਖ ਰਹੇ ਹੋ, ਇਹ ਦਰਖਤ ਦੇ ਵਿੱਚ ਇੱਕ
ਬੈਠਣ ਦੀ ਜਗ੍ਹਾ ਹੈ। ਅਤੇ ਇਸ ਦਰਖਤ ਵਿੱਚ ਬਾਬਾ ਮੋਦਮ ਸਿੰਘ ਜੀ ਜੋ ਕਿ ਇੱਥੇ ਖੋਜ ਕਰਨ ਆਏ ਸੀ ਗੁਰਦੁਆਰਾ ਸ਼੍ਰੀ ਹੇਮਕੁੰਡ ਸਾਹਿਬ ਜੀ ਦਾ, ਅਤੇ ਉਹ ਉੱਪਰੋਂ ਜਦੋਂ ਗਲੇਸ਼ੀਅਰ ਤੋਂ ਵਾਪਸ ਆਉਂਦੇ ਸਨ ਤਾਂ ਇੱਥੇ ਆਰਾਮ ਕਰਦੇ ਸਨ। ਇਸ ਵਿੱਚ ਜਗ੍ਹਾ ਦੇਖੋ ਤੁਸੀਂ ਬੈਠਣ ਦੀ, ਤਾਂ ਇੱਥੇ ਬੈਠਦੇ ਸਨ ਉਹ। ਇਹ ਉਹਨਾਂ ਦੀ ਯਾਦਗਾਰ 'ਚ ਹੀ ਬਣਿਆ ਹੋਇਆ ਇਹ, ਇਹ ਦੇਖੋ ਤੁਸੀਂ ਬੈਠਣ ਦੀ ਜਗ੍ਹਾ ਹੈਗੀ ਇੱਥੇ। ਹਾਂਜੀ, ਹੁਣ ਹੈਗਾ ਦਿਨ ਚੌਥਾ ਅਤੇ ਇੱਥੋਂ ਹੁਣ ਸਾਡੀ ਯਾਤਰਾ ਸ਼ੁਰੂ ਹੋਏਗੀ ਗੁਰਦੁਆਰਾ ਸ਼੍ਰੀ ਹੇਮਕੁੰਡ ਸਾਹਿਬ ਵਾਸਤੇ, ਅਤੇ ਅਸੀਂ ਪਹੁੰਚਣਾ ਗਲੇਸ਼ੀਅਰ 'ਤੇ। ਅਤੇ ਇੱਥੋਂ ਇਹ ਯਾਤਰਾ ਸਵੇਰੇ 4 ਵਜੇ ਸ਼ੁਰੂ ਕਰੋ ਤਾਂ ਬਹੁਤ ਅੱਛਾ ਰਹਿੰਦਾ, ਕਿਉਂਕਿ 4 ਵਜੇ ਚੱਲ ਕੇ ਤੁਸੀਂ 10 ਵਜੇ ਜਿਹੜੀ 10 ਵਜੇ ਅਰਦਾਸ ਹੁੰਦੀ ਆ ਤੁਸੀਂ ਉਹਦੇ ਵਿੱਚ ਪਹੁੰਚ ਸਕਦੇ ਹੋ। ਅਤੇ ਅਰਦਾਸ ਹੋਣ ਤੋਂ ਉਪਰੰਤ ਆਪਣਾ ਦਰਸ਼ਨ ਵਗੈਰਾ ਕਰਕੇ ਤੁਸੀਂ ਆਪਣਾ ਉੱਥੋਂ ਨਿਕਲ ਸਕਦੇ ਹੈ। ਫਿਰ ਯਾਨੀ ਕਿ ਟਾਈਮ ਤੋਂ ਬੰਦਾ ਨੀਚੇ ਪਹੁੰਚ ਜਾਂਦਾ, ਅਤੇ ਉਸ ਤੋਂ ਬਾਅਦ ਫਿਰ ਅਸੀਂ ਆਪਣਾ ਸਾਰਾ ਜਿਹੜਾ 25 ਕਿਲੋਮੀਟਰ ਦਾ ਸਫ਼ਰ ਹੈ ਪੈਦਲ, ਉਹ ਟਰੈਕ ਆਪਾਂ ਗੋਬਿੰਦ ਘਾਟ ਤੱਕ ਪੂਰਾ ਕਰਨਾ ਹੁੰਦਾ, ਅਤੇ ਉੱਥੇ ਵੀ ਸਾਡਾ ਫਿਰ ਇੱਕ ਨਾਈਟ ਸਟੇ ਆਏਗਾ। ਯਾਨੀ ਕਿ ਹੁਣ ਆਪਾਂ ਟੋਟਲ ਜਿਹੜਾ 26 ਕਿਲੋਮੀਟਰ ਉਹ ਤੈਅ ਕਰਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ, ਗਲੇਸ਼ੀਅਰ ਤੋਂ ਵਾਪਸ ਨੀਚੇ ਗੋਬਿੰਦ ਘਾਟ ਆ ਜਾਵਾਂਗੇ। ਫਿਰ ਤੁਹਾਨੂੰ ਅੱਗੇ ਦਾ ਸਫ਼ਰ ਫਿਰ ਦਿਖਾਉਂਦੇ ਹਾਂ ਜੀ। ਹੁਣ ਮੈਂ ਤੁਹਾਨੂੰ ਇੱਥੇ ਦੱਸ ਦੇਵਾਂ, ਕਿਉਂਕਿ ਜਿਹੜਾ ਇਹ ਸਫ਼ਰ ਆਪਾਂ ਹੁਣ ਵਾਪਸੀ ਤਾਂ ਤੈਅ ਕਰਨਾ ਹੈ ਰਿਸ਼ੀਕੇਸ਼ ਵਾਸਤੇ, ਤੁਸੀਂ ਰਿਸ਼ੀਕੇਸ਼ ਰੁਕਣ ਦੀ ਵੀ ਤੁਹਾਨੂੰ ਕੋਈ ਲੋੜ ਨਹੀਂ ਹੈ, ਤੁਸੀਂ ਡਾਇਰੈਕਟ ਆਪਣੇ ਘਰ ਵੀ ਪਹੁੰਚ ਸਕਦੇ ਹੋ, ਯਾਨੀ ਕਿ ਜ਼ੀਰਕਪੁਰ ਵੀ ਅਸੀਂ ਪਹੁੰਚ ਸਕਦੇ ਹਾਂ। ਪਰ ਥੋੜ੍ਹਾ ਜਿਹਾ ਇਹ ਹੈ ਵੀ ਬੰਦੇ ਨੂੰ ਥਕਾਵਟ ਜ਼ਿਆਦਾ ਹੋ ਜਾਂਦੀ ਹੈ, ਅਤੇ ਨਾਲ ਦੀ ਨਾਲ ਬੰਦਾ ਸਾਰਾ ਦਿਨ ਦਾ ਪਹਿਲਾਂ ਹੀ ਥੱਕਿਆ ਹੁੰਦਾ, ਅਤੇ ਅਸੀਂ ਸਾਰਾ ਸਫ਼ਰ ਵੀ ਤੈਅ ਕਰ ਸਕਦੇ ਹਾਂ। ਪਰ ਇਸ ਯਾਤਰਾ ਵਿੱਚ 6 ਦਿਨ ਤੁਸੀਂ ਮੰਨ ਕੇ ਚੱਲੋ ਕਿ 6 ਦਿਨ ਤਾਂ ਲੱਗਣੇ ਹੀ ਲੱਗਣੇ ਆ, ਅਤੇ ਕੁਛ ਲੋਕ ਕਹਿ ਦਿੰਦੇ ਆ 5 ਦਿਨ ਲੱਗਦੇ 4 ਦਿਨ ਲੱਗਦੇ, ਨਹੀਂ ਹੈ ਜਾਂ ਕੁਛ ਨਹੀਂ ਹੈ, ਤੁਸੀਂ 6 ਦਿਨ ਲਗਾ ਕੇ ਚੱਲੋ, ਕਿਉਂਕਿ ਥਕਾਵਟ ਇੰਨੀ ਹੋ ਜਾਂਦੀ ਹੈ ਬੰਦੇ ਨੂੰ। ਅਤੇ ਉੱਪਰੋਂ ਜਿਹੜੀ ਪੈਦਲ ਯਾਤਰਾ ਹੋਈ ਵੀ ਹੁੰਦੀ ਹੈ, ਪੈਦਲ ਯਾਤਰਾ ਦੇ ਵਿੱਚ ਲੱਤਾਂ ਦਾ ਅਤੇ ਸਰੀਰ ਦਾ ਸਾਰਾ ਬੁਰਾ ਹਾਲ ਹੋਇਆ ਹੁੰਦਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਭ ਦਾ ਧੰਨਵਾਦ। ਅਤੇ ਜਿਵੇਂ ਕਿ ਆਪਣੀ ਵੀਡੀਓ ਦਾ ਮੇਨ ਮੋਟਿਵ ਸੀ ਯਾਤਰਾ ਸ਼੍ਰੀ ਹੇਮਕੁੰਡ ਸਾਹਿਬ ਜੀ ਦਾ ਖਰਚਾ, ਅਤੇ ਕਿੱਥੇ ਕਿੱਥੇ ਰੁਕਣਾ ਪੈਂਦਾ ਸਟੇ, ਮਤਲਬ ਫੁੱਲ ਇਨਫੋਰਮੇਸ਼ਨ ਸੀਗੀ। ਅਤੇ ਇੱਥੇ ਮੈਂ ਤੁਹਾਨੂੰ ਕਲੀਅਰ ਕਰ ਦੇਵਾਂ ਕਿ ਘੱਟ ਤੋਂ ਘੱਟ ਖਰਚਾ 2500 ਅਤੇ ਵੱਧ ਤੋਂ ਵੱਧ 4000, ਉਹ ਬੰਦੇ 'ਤੇ ਡਿਪੈਂਡ ਕਰਦਾ ਹੈ ਕਿ ਉਹਨੇ ਕਿਸ ਤਰ੍ਹਾਂ ਖਰਚਾ ਕਰਨਾ। ਅਤੇ ਸਪਲੈਂਡਰ ਦਾ ਤੇਲ ਹੈ ਉਹ ਤਕਰੀਬਨ 2000 ਰੁਪਏ ਦਾ ਚੱਲਦਾ, ਅਤੇ ਅਗਰ ਆਪਣੇ ਕੋਲ ਬੁਲਟ ਹੈ ਤਾਂ ਬੁਲਟ ਦਾ ਤੁਸੀਂ 2500 ਤੋਂ ਲੈ ਕੇ 3000 ਦੇ ਵਿੱਚ ਵਿੱਚ ਲਾ ਕੇ ਚੱਲੋ, ਕਿਉਂਕਿ ਉਹਦੇ 'ਤੇ ਬੰਦੇ ਦੀ ਚਲਾਈ ਦੀ ਬਹੁਤ ਡਿਪੈਂਡ ਕਰਦਾ। ਅਤੇ ਉੱਥੇ ਆਪਣਾ ਜਦੋਂ ਤੁਸੀਂ ਉੱਪਰ ਜਾਓਗੇ ਗਲੇਸ਼ੀਅਰ, ਤਾਂ ਆਪਣੇ ਇੱਕ ਅੱਧਾ ਗਰਮ ਕੱਪੜਾ ਜ਼ਰੂਰ ਆਪਣੇ ਨਾਲ ਰੱਖਿਓ। ਵੈਸੇ ਤਾਂ ਉੱਥੇ ਚੱਲਦੇ ਫਿਰਦੇ ਗਰਮੀ ਲੱਗਦੀ ਆ, ਪਰ ਉੱਥੇ ਆਪਾਂ ਨਾਈਟ ਸਟੇ ਕਰਨੀ ਹੈ ਅਤੇ ਆਪਾਂ ਨੂੰ ਉੱਥੇ ਰਾਤ ਨੂੰ ਠੰਡ ਵੀ ਬਹੁਤ ਲੱਗੇਗੀ। ਅਤੇ ਮੇਰੀਆਂ 2-4 ਗੱਲਾਂ ਇਹ ਨੋਟ ਰੱਖਿਓ ਕਿ ਇੱਕ ਤਾਂ ਚੱਲਣਾ ਬੜੇ ਆਰਾਮ ਨਾਲ ਹੈ, ਔਰ ਰਾਤ ਹੋ ਜਾਵੇ ਰਾਤ ਨੂੰ ਬਿਲਕੁਲ ਨਹੀਂ ਚੱਲਣਾ, ਅਗਰ ਫਿਰ ਵੀ ਰਾਤ ਨੂੰ ਕੋਈ ਚੱਲਣਾ ਪੈ ਜਾਵੇ ਤਾਂ ਆਪਣੀ ਟੋਰਚ ਦਾ ਇੱਥੋਂ ਹੀ ਪ੍ਰਬੰਧ ਕਰਕੇ ਜਾਇਓ।
ਅਤੇ ਗਰੁੱਪ 'ਚ ਜਾਇਓ। ਗਰੁੱਪ ਵਿੱਚ ਜਾਣ ਦਾ ਸਭ ਤੋਂ ਫਾਇਦਾ ਇਹ ਹੈ ਕਿ ਅਗਰ ਕਿਸੇ ਨੂੰ ਕੋਈ ਚੋਟ ਵੇਟ ਲੱਗ ਜਾਏ ਤਾਂ ਇੱਕ ਦੂਸਰੇ ਨੂੰ, ਇੱਕ ਬੰਦਿਆਂ ਦਾ ਸਹਾਰਾ ਰਹਿੰਦਾ। ਅਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਤੇ ਇਸ ਤੋਂ ਅਗਲਾ ਵਲੌਗ ਮੈਂ ਬਣਾਵਾਂਗਾ ਸ਼੍ਰੀ ਕੇਦਾਰਨਾਥ ਜੀ ਦਾ, ਤੁਸੀਂ ਉਹ ਵੀ ਦੇਖਿਓ ਜ਼ਰੂਰ। ਜਦ ਤੱਕ ਲਈ ਰੱਬ ਰਾਖਾ।